नवे व्लॉग तुहाडा एक बार फिर स्वागत है। तुसी सानू इस वक्त देख रहे हो कोलंबो तो, असी घूम रहे हैं श्रीलंका ते अज असी चले हैं कोलंबो दे गुरुद्वारा साहिब। ते कोलंबो दे विच गुरुद्वारा साहिब हैगा। वैसे जदों आपां गुरु नानक देव जी दे बारे पढ़ते हैं उदासियां च उन्हां दा जिक्र मिलता है कि वह श्रीलंका भी आए सीगे गुरु नानक देव जी उस समय के दौरान। तमिलनाडु च जिहड़ा रमेश्वरम पैंदा, रमेश्वरम तो मनार आईलैंड पैंदा है जिन्हों राम सेतु ब्रिज कहा जाता है रामायण के अनुसार। तो उस ब्रिज थ्रू कहिंदे आ वी लंघ के आए सीगे। किन्ना क साचा झूठ है आपां ओह गल्लां च नहीं पैणा। तो आप जाणांगे अज गुरद्वारा साहब, तो गुरद्वारा साहब दिखाउने आ तुहानूं कोलंबो दे विच किहो जिहा। इस टाइम असी पेटा च, तो यह कोलंबो दे विच इक जगह पैंदी है। तो इत्थे ही यह रेलवे स्टेशन भी बनया होया। पिछले साडे तुसीं दूसरे चैनल दे व्लॉग च देखिया होणा, यह कोलंबो दा रेलवे स्टेशन है। इत्थे असी ट्रेन की टिकट बुक कराउण दे लई आए सी, किसी होर सिटी वल जाणा है। तो इत्थों आपां बस लैंदे आ, तो बस लैके गुरद्वारा साहब वल चलदे आ। बस नंबर तुहानूं गूगल तो फाइंड कर लिओ, तुसीं गूगल तो लभ जांदा वी कि बस जाऊगी। गुरुद्वारा गुरु नानक दरबार, इत्थे गुरुद्वारा साहिब दा जिहड़ा वो नाम लिखा है। ये जिवें मुंबई च लागे रखदे ना रेहड़ियां रूहड़ियां स्टालां पुलां ते, उही कुछ इत्थे आ। मुंबई च भी सेम ही आ ते कोलंबो च भी सेम ही आ। सड़कां सुड़कां वधिया बणियां होईयां यार, ते सर्विस बहुत वधिया, पब्लिक ट्रांसपोर्टेशन बहुत वधिया गी। कदे कदे तो ना मैनू ए वाइब आउंदी आ जिवें मैं श्रीलंका च नहीं किसी, जिवें लैटिन अमेरिकन जिहड़े साउथ अमेरिकन कंट्री आ जिवें कोलंबिया हो गया, इक्वाडोर हो गया, तो जिवें ओहे जे देशों च फिरदा वा, सेम उमी जे दिखदा है श्रीलंका। कि आपां नूं बस नंबर 144 ते ये असी लभी सी गूगल तो कि कहड़ी बस जाऊगी। तो हुण तुहानूं दिखाउने आ श्रीलंका दीआं बसां, श्रीलंका दीआं बसां कहो जिहियां, ते इहो जिहियां बसां हुंदियां सी। ये देखो बस सफ़र श्रीलंका दा कमाल है। इसे तो ना असं दो तीन दिन के पिछले उधरले पासे घूमी जाते जिधर पुराना कोलंबो वसया हुआ। तो अज पता लगे यार कोलंबो शहर भी वाहवा वड्डा है। जो असी पूरे कोलंबो विच दी साडी बस लंघदी जा रही है कि जिहड़ियां इत्थे बसां दा स्टाइल है ना वह पूरा साउथ इंडिया वाला है। मतलब साउथ इंडियन ही ने, जिवें केरला तमिलनाडु जी थोड़ू बसा देखने को मिलती है ना, उइयां बस जा बिना शीशियां शूशियां तो नहीं खुलियां हैं। क्योंकि ना यार श्रीलंका च सारा साल गर्मी पैंदी है समुंदर के किनारे, ये तां करके इत्थे एवें दीआं मतलब खुले शीशे वाली बसा मतलब हवा पैंदी रहे। अद्धे घंटे के सफ़र बाद असी उतरे कोटा रेलवे स्टेशन। तो यह गुरुद्वारा साहब के नेड़े पैंदा है जिहड़ा कोटा रेलवे है। तुसी मैं ये तां दस रहा क्योंकि जदों भी तुसी आना होगा। बाकी गुरुद्वारा साहब का आप इतिहास उत्थे बाबा जी नूं जाके पुछदे आ कि किन्ने टोटल श्रीलंका च गुरुद्वारा साहब आ। तो वैसे दो तीन का तो मैनूं पता भी दो तीन गुरुद्वारा साहब श्रीलंका च हैगे आ। इस तों भी वध होणे जां हिस्टोरिकल होणगे जां नहीं, कोलंबो च जां किन्ने होणगे, सिख परिवार किन्ने क रहिंदे आ, इह सारा कुछ साढ़े मन च सीगा कि उत्थे जाके पता करिए। एक गल मैं तुहानूं होर दसदा, कोलंबो दीआं ना अलग अलग डिवीजनज बणियां होईआं। जिहड़ा इह गुरद्वारा साहब है इह कोलंबो 8 च पैंदा हैगा, जिवें क्योंकि कोलंबो काफ़ी वड्डा शहर हैगा, अलग अलग भागां च वंडिया होया। कोलंबो 1, कोलंबो 2, कोलंबो 3, तो गूगल कर लो जां तुसीं कोलंबो 8। कोलंबो ना यार सानूं जिन्ने भारत दे जिवें शहर है, जिवें दिल्ली है राजधानी है ना, जां मुंबई तो चलो थोड़ा जिहा सोहणा, जां चेन्नई है, उन्हां तों वध सोहणा लगता है। क्योंकि आ देखो किन्ने सोहणे इधर पार्क पूर्क बने हुए है, तो वधिया साफ सफाई रखी हुई है यार शहर च। श्रीलंका च साफ सफाई अपने इंडिया नालों वध देखण नूं मिली है सानूं। फाइनली आपां पहुँच गए बई गुरद्वारा साहिब दे बिल्कुल बाहर। तो यह गुरद्वारा गुरु नानक दरबार साहिब कोलंबो। तो जिवें दे आपां गुरद्वारा साहिब देखते होंगे अपने पंजाब च उवें दा नहीं हैगा। तां जो मैनूं ऐसे सारा कुछ दस रहा सी, कई बार बंदा भुलेखा खा जांदा भी एवें दा गुरद्वारा साहिब। मैं काफ़ी बार काफ़ी देशों च खाधा है भुलेखा। गुरद्वारा साहिब खोलण दा समां 5:30 तो 7:30 तक डेली है। तो आ फोन नंबर है, कंटैक्ट्स दिते हुए, जे तुहानूं कोई आना हो कंटैक्ट करना हो तो नोट कर लिओ तुसीं। तो हुण असीं चले गुरद्वारा साहिब दे अंदरले पासे। सत श्री अकाल जी, हो ठीक ठाक हो जी? अच्छा गुरद्वारा साहिब यही है इमारत जिहड़ी? अच्छा असीं भी सोच रहे सी भी जिवें पंजाब च हुंदे गुंबद वाले उवें नहीं हैगे। हैं हाँ जी, हाँ हाँ जी। अच्छा अच्छा जी, ठीक राजपुरा। हाँ जी राजपुरा तो बिल्कुल नेड़े है। ठीक है जी। दरबार साहिब किधरले पासे है? अच्छा सीधा अंदर उपर। ठीक है, पहला मत्था टेकते हैं फिर आके इन्हां नाल आपां गल्लबात करते हैं। तो तुहानूं सारा मैं गुरद्वारा साहिब दिखाउणा कि गुरद्वारा साहिब इत्थे किवें दा है, ते कदों तो रह रहे हैं, कौन सेवा संभाल करदा, सारी आपां गल्लबात इन्हां नाल करांगे अज्ज। ते लो जी हैंड वॉश कर लिए। असीं ना रशिया च भी गुरद्वारा साहिब गए सी, उत्थे मॉस्को च पहुँचे सी, उत्थे भी एवें दी इमारत नहीं सीगी गुरद्वारा साहिब दी।
ਤੇ ਬਿਲਕੁਲ ਐਵੇਂ ਸੀਗਾ ਤੇ ਅਸੀਂ ਬਹੁਤ ਮੁਸ਼ਕਲ ਨਾਲ ਲੱਭੇ ਸੀ। ਹੁਣ ਤਾਂ ਸਾਨੂੰ ਮਤਲਬ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਨਾ, ਆਦਤ ਪੈ ਗਈ, ਸਾਨੂੰ ਪਤਾ ਹੁੰਦਾ ਵੀ ਕਈ ਬਾਹਰ ਦੇ ਗੁਰਦੁਆਰਾ ਸਾਹਿਬ ਐਵੇਂ ਨਹੀਂ ਹੁੰਦੇ ਜਿਵੇਂ ਆਪਾਂ ਪੰਜਾਬ 'ਚ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦੀ ਨਾ ਦਿੱਖ ਜਿਹੜੀ ਬਣਾਵਟ ਹੈ ਬਹੁਤ ਸੋਹਣਾ ਬਣਾਇਆ ਹੋਇਆ, ਜਿਵੇਂ ਸ਼੍ਰੀਲੰਕਾ 'ਚ ਆ ਬਾਹਰ ਸਫਾਈ ਹੈ ਨਾ, ਅਤੇ ਇੱਥੇ ਵੀ ਅੰਦਰੋਂ ਵੀ ਸੋਹਣਾ। ਵਾਹਿਗੁਰੂ ਸੱਚੇ ਪਾਤਸ਼ਾਹ ਨਾ ਬਾਹਰ ਦੇ ਗੁਰਦੁਆਰਾ ਸਾਹਿਬ ਸਾਰਿਆਂ 'ਚੋਂ ਮੋਸਟਲੀ ਸੰਗਤ ਸੰਡੇ ਨੂੰ ਹੀ ਆਉਂਦੀ ਹੁੰਦੀ ਹੈਗੀ, ਭਾਵੇਂ ਇੰਡੀਆ 'ਚ ਜਿਵੇਂ ਕੋਚੀ ਵਗੈਰਾ ਹੋਰ ਵੀ ਗੁਰਦੁਆਰਾ ਸਾਹਿਬ ਹੈਗੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਅਤੇ ਸਾਰਿਆਂ 'ਚ ਮਤਲਬ ਸੰਡੇ ਨੂੰ ਜਾਂ ਵੀਕਐਂਡ 'ਤੇ ਇਕੱਠ ਹੁੰਦਾ, ਕਿਉਂਕਿ ਕੰਮਾਂ ਕਾਰਾਂ ਜਿੰਨੇ ਵੀ ਇੱਥੇ ਸਿੱਖ ਪਰਿਵਾਰ ਰਹਿੰਦੇ ਹੋਣਗੇ ਸਾਰਿਆਂ ਦੇ ਕੰਮ ਕਾਰ ਰੁਝੇਵੇਂ ਹੁੰਦੇ ਹੈ ਨਾ। ਰਿਪਨ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਦੁਬਈ 'ਚ ਦੇਖਿਆ ਸੀ ਉਹ ਵੀ ਇੱਦਾਂ ਦਾ ਹੀ ਸੀ ਨਾ? ਹਾਂ, ਵੱਡਾ ਸੀ। ਮੈਂ ਵੀ ਤਾਂ ਪਹਿਲਾਂ ਬੋਲ ਕੇ ਹਟਿਆ ਵੀ ਗੁਰਦੁਆਰਾ ਸਾਹਿਬ ਸੇਮ ਨੇ। ਹੁਣ ਆਪਾਂ ਚੱਲਦੇ ਹਾਂ ਬਾਹਰਲੇ ਪਾਸੇ ਅਤੇ ਬਾਹਰੇ ਕਰਦੇ ਹਾਂ ਗੱਲਬਾਤ ਇਹਨਾਂ ਨਾਲ, ਅਤੇ ਸਿਸਟਮ ਸਾਰਾ ਬਾਹਰਲਾ ਲਾਇਆ ਹੋਇਆ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ। ਇਮਾਰਤ ਛੋਟੀ ਜਿਹੀ ਆ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ ਗੁਰਦੁਆਰਾ ਸਾਹਿਬ ਦੀ। ਬਸ ਜਿੰਨਾ ਤੁਹਾਨੂੰ ਸਾਹਮਣੇ ਦਿਖ ਰਿਹਾ ਇੱਥੋਂ ਇੰਨਾ ਹੀ ਆ, ਅਤੇ ਉੱਪਰ ਦਰਬਾਰ ਸਾਹਿਬ ਸੀਗਾ, ਅਤੇ ਇੱਧਰਲੇ ਪਾਸੇ ਇੰਨਾ ਕੀ ਹੈਗਾ। ਹਾਂ, ਪ੍ਰਸ਼ਾਦ ਲੈਣਾ? ਓਕੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ? ਠੀਕ। ਨਾਮ ਤੁਹਾਡਾ ਜੀ? ਮੇਰਾ ਨਾਮ ਭਾਈ ਪ੍ਰਧਾਨ ਸਿੰਘ ਜੀ। ਅੱਛਾ ਅੱਛਾ, ਠੀਕ ਹੈ। ਕਿੱਥੋਂ ਤੁਸੀਂ, ਪੰਜਾਬ ਤੋਂ ਹੋਗੇ ਵੈਸੇ? ਪੰਜਾਬ ਤੋਂ, ਹਾਂਜੀ, ਰਾਜਪੁਰਾ ਪਟਿਆਲਾ ਆਪਣਾ। ਅੱਛਾ, ਰਾਜਪੁਰਾ। ਠੀਕ ਹੈ ਠੀਕ ਹੈ ਠੀਕ ਹੈ ਜੀ। ਇੱਥੇ ਕਿੰਨਾ ਟਾਈਮ ਹੋ ਗਿਆ ਜੀ? ਇੱਥੇ ਸਾਨੂੰ ਹੁਣ 8 ਮਹੀਨੇ ਹੋਏ। ਅੱਛਾ, 8 ਮਹੀਨੇ ਹੋਏ? ਹਾਂਜੀ। ਠੀਕ ਹੈ। ਇਹ ਹਿਸਟੋਰੀਕਲ ਤਾਂ ਨਹੀਂ ਗੁਰਦੁਆਰਾ ਸਾਹਿਬ ਜਾਂ ਹਿਸਟੋਰੀ? ਨਹੀਂ ਨਹੀਂ, ਉਹ ਹਿਸਟੋਰੀਕਲ ਜਿਹੜਾ ਹੈਗਾ ਉਹ 2 ਕਿਲੋ ਹੈ ਇੱਥੋਂ, 250-300 ਕਿਲੋਮੀਟਰ ਦੂਰ ਹੈ। 300 ਕਿਲੋਮੀਟਰ। ਗੁਰੂ ਸਾਹਿਬ ਜਿਹੜਾ ਇੱਥੇ ਰਾਜੇ ਸ਼ਿਵਨਾਭ ਨੂੰ ਕਹਿੰਦੇ ਮਿਲੇ ਸੀ, ਸ਼ਿਵਨਾਭ ਦੇ ਬਾਗ ਸੀ, ਉਹ ਉੱਥੇ ਆ ਉਸ ਜਗ੍ਹਾ ਤੇ? ਉੱਥੇ, ਹਾਂਜੀ। ਅੱਛਾ, ਇੱਥੇ ਇਹ ਵੈਸੇ ਬਣਾਇਆ ਹੋਇਆ ਹੈਗਾ? ਇੱਥੇ ਇਹ ਵੀ ਸ਼੍ਰੀਲੰਕਾ 'ਚ ਕੋਈ ਗੁਰਦੁਆਰਾ ਪਹਿਲਾਂ ਹੈ ਨਹੀਂ ਸੀ ਕੋਈ। ਅੱਛਾ ਜੀ। ਫਿਰ ਉਹ ਸੰਗਤਾਂ ਦੀ ਮੰਗ ਸੀ ਕਾਫੀ ਵੀ ਇੱਥੇ ਗੁਰੂ ਘਰ ਹੋਣਾ ਚਾਹੀਦਾ ਕੋਈ। ਠੀਕ ਹੈ ਜੀ। ਇੱਥੇ ਸਿੰਗਾਪੁਰ ਤੋਂ ਫੈਮਿਲੀ ਹੈਗੀ ਹੈ, ਪਰਿਵਾਰ ਹੈ। ਅੱਛਾ ਜੀ। ਅਤੇ ਉਹਨਾਂ ਨੇ ਫਿਰ ਸੰਗਤਾਂ ਦੀ ਮੰਗ 'ਤੇ ਫਿਰ ਇਹ ਗੁਰਦੁਆਰਾ ਸਾਹਿਬ ਇੱਥੇ ਬਣਾਇਆ। ਅੱਛਾ, ਸਿੰਗਾਪੁਰ ਦੀ ਫੈਮਿਲੀ ਨੇ ਬਣਾਇਆ? ਹਾਂਜੀ, ਇਹ ਜਗ੍ਹਾ ਮਤਲਬ ਲੈ ਕੇ ਮੁੱਲ ਖਰੀਦ ਕੇ ਫਿਰ ਬਣਾਇਆ? ਹਾਂਜੀ ਹਾਂਜੀ, ਠਕਰਾਲ ਫੈਮਿਲੀ ਹੈਗੀ ਹੈ। ਠੀਕ ਹੈ ਜੀ, ਠੀਕ ਹੈ ਜੀ। ਅਤੇ ਉਹਨਾਂ ਨੇ ਸਿੱਖਾਂ ਦੀ ਮੰਗ 'ਤੇ, ਸੰਗਤਾਂ ਦੀ ਮੰਗ 'ਤੇ ਗੁਰਦੁਆਰਾ ਇੱਥੇ ਸਾਹਿਬ ਬਣਾਇਆ। ਕਿੰਨੇ ਕੁ ਸਿੱਖ ਪਰਿਵਾਰ ਕਿੰਨੇ ਕੁ ਰਹਿੰਦੇ ਇੱਥੇ ਕੋਲੰਬੋ 'ਚ? ਇੱਥੇ ਹੈਗੇ 50-60 ਪਰਿਵਾਰ ਹੈਗੇ ਆ। 60 ਪਰਿਵਾਰ ਹੈਗੇ ਆ। ਕੀ ਕੰਮ ਕਰ ਕੀ ਕਰਦੇ ਜ਼ਿਆਦਾ? ਜ਼ਿਆਦਾਤਰ ਇੱਥੇ ਜਿਵੇਂ ਸਟੀਲ ਫੈਕਟਰੀ ਹੈ ਨਾ, ਹਾਂਜੀ, ਇਹਨਾਂ 'ਚ ਕੰਮ ਕਰ ਕਰਨ ਵਾਸਤੇ ਰੈਜੀਡੈਂਸੀ ਪੱਕੀ ਨਹੀਂ ਹੈਗੀ। ਅੱਛਾ, ਪੱਕੀ ਨਹੀਂ ਕਿਸੇ ਦੀ ਵੀ, ਮਤਲਬ ਆਉਂਦੇ ਜਾਂਦੇ ਰਹਿੰਦੇ? ਆਉਂਦੇ ਜਾਂਦੇ ਰਹਿੰਦੇ, ਹਾਂਜੀ। ਠੀਕ ਹੈ ਜੀ। ਪ੍ਰਬੰਧ ਇੱਥੇ ਕੌਣ, ਪ੍ਰਬੰਧਕ ਕੌਣ, ਮਤਲਬ ਕੌਣ ਸੇਵਾ ਸੰਭਾਲ ਕਰਦਾ? ਸੇਵਾ ਸੰਭਾਲ ਸਾਰੇ ਸਾਡੇ ਜਿੰਮੇ ਹੀ ਹੈਗਾ ਸਾਰਾ ਕੁਛ। ਅੱਛਾ, ਸਾਰਾ ਕੁਛ ਹੀ ਤੁਹਾਡੇ ਜਿੰਮੇ? ਹਾਂਜੀ, ਬਾਕੀ ITI ਕੰਪਨੀ ਹੈਗੀ ਉਹਨਾਂ ਦੀ। ਅੱਛਾ ਜੀ। ਸਿੰਗਾਪੁਰ ਪਰਿਵਾਰ ਜਿਹੜਾ ਉੱਥੋਂ ਮੈਨੇਜ ਕਰਦੇ, ਉਹ ਆਉਂਦੇ ਜਾਂਦੇ ਰਹਿੰਦੇ ਆ? ਮਤਲਬ ਉਹ ਕਾਫੀ ਦੇਰ ਬਾਅਦ ਆਉਂਦੇ, ਇੱਥੇ ਜਿਹੜੇ ਕੰਪਨੀ 'ਚ ਹੈਗੇ ਆ ਉਹਨਾਂ ਦੇ ਦੋ ਸਿੱਖ ਪਰਿਵਾਰ ਹੈਗੇ ਆਪਣਾ। ਅੱਛਾ, ਡਿਊਟੀ ਮਤਲਬ ਕਰਦੇ ਆ, ਉਹੀ ਦੇਖ ਰੇਖ ਕਰਦੇ ਆ। ਠੀਕ ਹੈ ਜੀ। ਅਤੇ ਬਾਕੀ ਇੱਥੋਂ ਦਾ ਪ੍ਰਬੰਧ ਸਾਰਾ ਅਸੀਂ ਆਪ ਹੀ ਚਲਾਉਂਦੇ ਹਾਂ। ਠੀਕ ਹੈ ਜੀ। ਅਤੇ ਇੱਥੇ ਪੰਜਾਬ ਤੋਂ ਆਉਂਦੀ ਰਹਿੰਦੀ ਹੈ ਸੰਗਤ ਜਾਂ ਘੱਟ ਆਉਂਦੇ ਹੋਣੇ? ਨਹੀਂ, ਆਉਂਦੀ ਜਾਂਦੀ ਰਹਿੰਦੀ। ਅੱਛਾ, ਆਉਂਦੇ ਜਾਂਦੇ ਰਹਿੰਦੇ, ਕਿਉਂਕਿ ਪਹਿਲਾਂ ਜ਼ਿਆਦਾਤਰ ਇੱਥੇ ਬੰਦ ਸੀ, ਤੁਹਾਨੂੰ ਪਤਾ ਹੈ ਨਾ, ਪ੍ਰੋਬਲਮ ਸੀ। ਹਾਂਜੀ ਹਾਂਜੀ ਹਾਂਜੀ, ਬੰਦ ਸੀ ਉਸ ਕਰਕੇ ਇੱਥੇ ਬਹੁਤ ਘੱਟ ਸੀ ਪਹਿਲਾਂ, ਹੁਣ ਜਿਹੜਾ ਗਵਰਨਮੈਂਟ ਦਾ ਕ੍ਰਾਈਸਿਸ ਚੱਲੇ ਪਿੱਛੇ ਜੀ ਹੈ ਨਾ। ਅੱਛਾ, ਉਹਦੇ ਕਰਕੇ ਤੇ ਹੁਣ ਹਾਲਾਤ ਠੀਕ ਨੇ, ਅੱਛੇ ਨੇ। ਹਾਂਜੀ, ਤੇ ਹੁਣ ਸੰਗਤਾਂ ਆਉਂਦੀ ਜਾਂਦੀ, ਹੋਰ ਦੇਸ਼ਾਂ ਤੋਂ ਵੀ ਆਉਂਦੀ ਜਾਂਦੀ ਨੇ। ਠੀਕ ਹੈ ਜੀ। UK ਇੰਗਲੈਂਡ ਤੋਂ ਜਿਹੜੇ ਬਾਹਰੋਂ ਸ਼੍ਰੀਲੰਕਾ ਘੁੰਮਣ ਦੇਖਣ ਆਉਂਦੇ, ਉਹ ਫਿਰ ਗੁਰਦੁਆਰਾ ਸਾਹਿਬ ਆ ਜਾਂਦੇ। ਜਿੰਨੇ ਵੀ ਟੂਰਿਸਟ ਸਿੱਖ ਆਉਂਦੇ ਆ ਜਾਂ ਕੋਈ ਗੈਰ ਸਿੱਖ ਵੀ ਆਉਂਦੇ, ਜਿਵੇਂ ਹਾਂਜੀ ਅੰਗਰੇਜ਼ ਵੀ ਆਉਂਦੇ ਆ, ਹਰ ਤਰ੍ਹਾਂ ਦੇ, ਹਰ ਕੰਟਰੀ ਤੋਂ ਆਉਂਦੇ ਆ ਲੋਕ। ਤੇ ਜਿਵੇਂ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਹੈਗਾ ਕੋਈ ਜਾਂ ਨਹੀਂ ਹੈਗਾ? ਰਹਿਣ ਸਹਿਣ ਦਾ ਪ੍ਰਬੰਧ ਨਹੀਂ ਹੈਗਾ ਇੱਥੇ। ਓਕੇ, ਉਹ ਤੁਹਾਨੂੰ ਹੋਟਲ 'ਚ ਕਰਨਾ ਪੈਂਦਾ। ਅੱਛਾ, ਠੀਕ ਹੈ ਜੀ। ਮੈਨੂੰ ਐਸੀ ਕਈ ਵਾਰੀ ਕੋਈ ਪੰਜਾਬ ਤੋਂ ਜਿਵੇਂ ਆਉਂਦਾ ਹੁੰਦਾ ਹੈ, ਨਹੀਂ ਇੱਥੇ ਇੰਨਾ ਹੈ ਨਹੀਂ। ਅੱਛਾ, ਇੱਥੇ ਨਹੀਂ, ਕਿਉਂਕਿ ਇਕੱਲਾ ਤੁਸੀਂ ਉਹ ਰਹਿੰਦੇ ਹੋ ਤਾਂ ਕਰਕੇ ਹੋ ਜਾਂਦਾ, ਕਿਉਂਕਿ ਘਰ ਹੈ ਨਾ ਸਾਰਾ, ਇਹ ਘਰ ਹੀ ਲਿਆ ਕੇ ਇਹਨਾਂ ਨੇ। ਠੀਕ ਹੈ ਜੀ। ਉੱਪਰ ਬਸ ਦਰਬਾਰ ਸਾਹਿਬ ਬਣਾਤਾ? ਦਰਬਾਰ ਸਾਹਿਬ ਬਣਾਤਾ। ਠੀਕ, ਵੈਸੇ ਬਹੁਤ ਸੋਹਣਾ ਤੇ ਵਧੀਆ ਪ੍ਰਬੰਧ ਕੀਤਾ ਹੋਇਆ। ਜਦੋਂ ਮੈਂ ਦੇਖਿਆ ਸੀ, ਕੰਪੈਰੀਜ਼ਨ ਕਰ ਰਹੇ ਸੀ ਵੀ ਬਾਹਰ ਦੁਬਈ ਨਾਲ ਜਾਂ ਹੋਰ, ਅਸੀਂ 24-25 ਦੇਸ਼ ਘੁੰਮੇ ਆ, ਤੇ ਅਸੀਂ ਬਾਹਰ ਤੇ ਗੁਰਦੁਆਰਾ ਸਾਹਿਬ ਦੇਖਦੇ ਆ ਨਾ, ਸਾਨੂੰ ਲੱਗਿਆ ਜਿਵੇਂ ਵੀ ਬਿਲਕੁਲ ਉਸੇ ਤਰ੍ਹਾਂ। ਬਹੁਤ ਅੱਛਾ ਪ੍ਰਬੰਧ ਹੈ ਉਹਨਾਂ ਦਾ। ਹਾਂਜੀ, ਦੇਖੋ ਆ ਸਾਹਮਣੇ ਸਾਨੂੰ ਗੱਡੀ ਲੈ ਕੇ ਦਿੱਤੀ ਹੋਈ ਇਹਨਾਂ ਨੇ। ਅੱਛਾ ਜੀ, ਇਹ ਗੱਡੀ ਲੈ ਕੇ ਦਿੱਤੀ ਹੈ? ਹਾਂਜੀ, ਤੁਸੀਂ ਬਾਹਰ ਅੰਦਰ ਘੁੰਮਣ ਜਾ ਸਕਦੇ ਹੋ ਕਿਤੇ। ਠੀਕ ਹੈ ਜੀ, ਕਿਤੇ ਵੀ ਜਾਣਾ ਤੁਹਾਨੂੰ ਕੋਈ ਰੋਕ ਟੋਕ? ਤੁਹਾਡੇ ਤੋਂ ਪਹਿਲਾਂ ਫਿਰ ਤੁਹਾਡੇ ਨਾਲ ਕਿਵੇਂ ਕੰਟੈਕਟ ਹੋਇਆ? ਤੁਹਾਡੇ ਤੋਂ ਪਹਿਲਾਂ ਕੌਣ ਸੀਗਾ? ਮੈਂ, ਅਸੀਂ ਪਹਿਲਾਂ ਸਿੰਗਾਪੁਰ ਹੀ ਮੈਂ। ਅੱਛਾ, ਤੁਸੀਂ ਪਹਿਲਾਂ ਸਿੰਗਾਪੁਰ? ਅਸੀਂ 3 ਸਾਲ ਰਹੇ ਹਾਂ ਉੱਥੇ। ਅਸੀਂ ਉੱਥੇ ਵੀ ਗਏ ਹਾਂ ਗੁਰਦੁਆਰਾ ਸਿਲਟ ਰੋਡ। ਸਿਲਟ ਰੋਡ? ਅੱਛਾ, ਸਿਲਟ ਰੋਡ ਰਹੇ ਹਾਂ ਤੁਸੀਂ? ਹਾਂਜੀ, ਮੈਂ ਵੱਡਾ ਗੁਰਦੁਆਰਾ ਸਾਹਿਬ ਵੀ ਰਹੇ ਹਾਂ। ਅੱਛਾ, ਵੱਡਾ ਗੁਰਦੁਆਰਾ ਸਾਹਿਬ ਵੀ ਰਹੇ। ਅਸੀਂ ਗਏ ਸੀਗੇ ਮੇਰੇ ਖਿਆਲ 'ਚ 2
ਆਪਣਾ ਸਬੱਬ ਨਹੀਂ ਬਣਿਆ ਤੇ ਇੱਥੇ 2017 ਤੋਂ 2020 ਤੱਕ ਅਸੀਂ ਉੱਥੇ ਸੀ। ਅੱਛਾ ਜੀ, ਠੀਕ ਹੈ। ਉਸ ਤੋਂ ਬਾਅਦ ਫਿਰ ਲੋਕਡਾਊਨ ਹੋ ਗਿਆ। ਹਾਂਜੀ, ਫਿਰ ਉਹ ਠਕਰਾਲ ਫੈਮਿਲੀ ਜਿਹੜੀ ਉਹ ਫਿਰ ਉਹ ਕਹਿੰਦੇ ਵੀ ਤੁਸੀਂ ਇੱਥੇ ਸਾਨੂੰ ਸੰਪਰਕ ਕੀਤਾ ਵੀ ਠੀਕ ਹੈ ਜੀ, ਇੱਥੇ ਆਉਣ ਵਾਸਤੇ। ਹਾਂਜੀ, ਚਲੋ ਮਿਹਰਬਾਨੀ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਾਕੀ ਮੈਨੂੰ ਐਸੀ ਜੇ ਕਿਸੇ ਨੇ ਪੰਜਾਬ ਤੋਂ ਆਉਣਾ ਹੋਵੇ ਹੈ ਨਾ, ਸਾਨੂੰ ਇਸੇ ਵੀ ਗੁਰਦੁਆਰਾ ਸਾਹਿਬ ਦਿਖਾਈਏ ਕਲੰਬੋ ਦੇ ਵਿੱਚ। ਹਾਂਜੀ, ਜਿਹੜਾ ਹਿਸਟੋਰੀਕਲ ਗੁਰਦੁਆਰਾ ਸਾਹਿਬ ਵਾਟੀ ਕਲੋਆ ਦੇ ਵਿੱਚ ਹੈ। ਹਾਂਜੀ ਹਾਂਜੀ, ਠੀਕ ਹੈ। ਅਸੀਂ ਮਤਲਬ ਕੈਂਡੀ ਤੋਂ ਹੋ ਕੇ ਉੱਧਰ ਨੂੰ ਜਾ ਸਕਦੇ ਹਾਂ। ਐ ਬਈ, ਐ ਮੇਲ ਮਿਲਾਪ ਹੋ ਜਾਂਦੇ ਆ। ਇਹਨਾਂ ਦੇ ਜਿਹੜੇ ਬੇਟੀ ਹੈ ਉਹ ਸਾਡੇ ਵਲੌਗ ਦੇਖਦੇ ਹੋਣ, ਕਿਤੇ ਉਹਨਾਂ ਨੇ ਮੈਸੇਜ ਕੀਤਾ ਸੀਗਾ ਸਾਨੂੰ, ਅਤੇ ਸਾਨੂੰ ਤਾਂ ਬਾਅਦ 'ਚੋਂ ਪਤਾ ਲੱਗਿਆ ਕਿਉਂਕਿ ਪਹਿਲਾਂ ਸੀ ਇਹਨਾਂ ਨੂੰ ਮਿਲਦੇ, ਸਾਨੂੰ ਪਤਾ ਨਹੀਂ ਸੀਗਾ। ਅੱਛਾ ਅੱਛਾ ਅੱਛਾ, ਠੀਕ ਹੈ ਜੀ। ਅਤੇ ਪ੍ਰਸ਼ਾਦਾ ਪਾਣੀ ਛੱਕ ਕੇ ਜਾਵਾਂਗੇ ਇੱਥੋਂ, ਅਤੇ ਹੁਣ ਇੱਧਰ ਬੈਠਣ ਲੱਗੇ। ਅੱਛਾ, ਇੱਧਰ ਇਹ ਦਰਬਾਰ ਲੰਗਰ ਹਾਲ ਬਣਿਆ ਹੋਇਆ ਜੀ। ਅੱਛਾ, ਇਹ ਲੰਗਰ ਹਾਲ ਹੈ। ਹੁਣ ਨਾ ਸਾਡੇ ਕੋਲ ਥੋੜ੍ਹਾ ਜਿਹਾ ਟਾਈਮ ਘੱਟ ਆ, ਕਿਉਂਕਿ ਅਸੀਂ ਟ੍ਰੇਨ ਹੈ ਸਾਡੀ ਗੋਲੇ ਨੂੰ ਉੱਧਰ ਜਾਣਾ ਵਾਪਸੀ, ਅਤੇ ਸਾਡੇ ਕੋਲ 2 ਦਿਨ ਕਲੰਬੋ ਹੈਗੇ, ਉਦੋਂ ਦੁਬਾਰਾ ਆਵਾਂਗੇ। ਸ਼ਾਦੇ ਆ ਗਏ ਜੀ, ਅਤੇ ਹੁਣ ਛੱਕ ਲਈ ਲੰਗਰ, ਅਤੇ ਇਹ ਆਏ ਸੀਗੇ ਆਪਾਂ ਨੂੰ ਮਿਲਣ ਦੇ ਲਈ, ਅਤੇ ਸ਼ੁਕਰੀਆ ਤੁਹਾਡਾ ਤਾਂ ਪਹਿਲਾਂ ਮੈਸੇਜ ਕੀਤਾ ਸੀ ਤੁਸੀਂ, ਅਤੇ ਆਪਾਂ ਮਿਲ ਵੀ ਲਏ। ਹਾਂਜੀ, ਸ਼ੁਕਰੀਆ, ਥੈਂਕ ਯੂ, ਮਿਹਰਬਾਨੀ ਜੀ, ਮਿਹਰਬਾਨੀ। ਹਾਂਜੀ, ਮੈਂ ਨਾ ਤੁਹਾਨੂੰ ਦਿਖਾ ਰਿਹਾ ਸੀਗਾ ਵੀ ਜਗ੍ਹਾ ਦੇ ਹਿਸਾਬ ਨਾਲ ਮਤਲਬ ਜਿਹੜੇ ਖਾਣੇ ਦਾਣੇ ਗੁਰਦੁਆਰਾ ਸਾਹਿਬ 'ਚ ਵੀ ਚੇਂਜ ਹੁੰਦੇ ਆ, ਅਤੇ ਜਿਵੇਂ ਸ਼੍ਰੀਲੰਕਾ 'ਚ ਇੱਥੋਂ ਦੀ ਚਟਨੀ ਕਹਿੰਦੇ ਬਾਈ ਜੀ ਦੱਸਦੇ ਆ ਬਹੁਤ ਜ਼ਿਆਦਾ ਮਸ਼ਹੂਰ ਹੈਗੀ, ਕੀ ਕਹਿੰਦੇ ਇਹਨੂੰ? ਇਹਨੂੰ ਭਾਅ ਜੀ ਗੋਟੂਕੂਲਾ ਕਹਿੰਦੇ ਆ। ਗੋਟੂਕੂਲਾ ਗੋਟੂਕੂਲਾ, ਜਿਵੇਂ ਆਪਣੇ ਹਰੇ ਪੱਤੇ ਨਹੀਂ ਆਉਂਦੇ, ਪੁਦੀਨਾ ਹੋ ਗਿਆ, ਧਨੀਆ ਹੋ ਗਿਆ, ਉਦਾਂ ਦਾ ਕੋਈ ਇੱਥੇ ਪੱਤਾ ਆਉਂਦਾ। ਅੱਛਾ, ਤੇ ਉਦੋਂ ਨਾਰੀਅਲ ਨੂੰ ਰਗੜ ਕੇ ਨਾ ਉਹਦੇ ਵਿੱਚ ਬਣਦੀ ਹੈ। ਅੱਛਾ, ਮਤਲਬ ਇੱਥੋਂ ਦੇ ਨੇਚਰ ਦੇ ਹਿਸਾਬ ਨਾਲ ਇਹ ਖਾਣੀ ਪੈਂਦੀ ਹੈ, ਕਹਿੰਦੇ ਜ਼ਰੂਰੀ ਹੈ। ਅੱਛਾ, ਮਤਲਬ ਸ਼੍ਰੀਲੰਕਾ ਦੇ ਹਿਸਾਬ ਨਾਲ, ਸ਼੍ਰੀਲੰਕਾ ਦੇ ਹਿਸਾਬ ਨਾਲ ਇਹ ਚੰਗੀ ਹੁੰਦੀ ਹੈ। ਠੀਕ ਹੈ, ਗੁਰਦੁਆਰਾ ਸਾਹਿਬ 'ਚ ਵੀ ਖਾਣੇ ਦਾਣੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਗੱਲ ਦੱਸ ਕੇ ਹਟਿਆ ਨਾ, ਚੇਂਜ ਹੁੰਦੇ ਆ, ਕਿਉਂਕਿ ਜਦੋਂ ਸਾਨੂੰ ਪ੍ਰਸ਼ਾਦਾ ਛੱਕ ਰਹੀ ਸੀ ਅਸੀਂ, ਸਾਨੂੰ ਧਰ ਕੇ ਗਏ, ਉਦੋਂ ਵੀ ਮੈਂ ਪੁੱਛਿਆ ਗੱਲ, ਲੰਮਾ ਸਮਾਂ ਰਹਿਣਾ ਹੋਵੇ ਨਾ ਤੇ ਫਿਰ ਉਸ ਹਿਸਾਬ ਉੱਥੋਂ ਦੇ ਮਤਲਬ ਵਾਤਾਵਰਨ ਦੇ ਅਨੁਸਾਰ ਅਨੁਕੂਲ ਹੋਣਾ ਪੈਂਦਾ ਆਪਾਂ ਨੂੰ ਹੈ ਨਾ, ਬਾਡੀ ਨੂੰ। ਅੱਛਾ, ਗੁਰਦੁਆਰਾ ਸਾਹਿਬ ਕਿੰਨੇ 'ਚ ਬਣੇ, ਕਿੰਨਾ ਟਾਈਮ ਹੋ ਗਿਆ? ਵੀਰ ਜੀ ਨੂੰ 6 ਸਾਲ ਹੋ ਗਏ ਗੁਰਦੁਆਰਾ ਸਾਹਿਬ ਬਣੇ ਨੂੰ, 6 ਸਾਲ ਪਰ ਹੁਣ ਡੇਟ ਤਾਂ ਯਾਦ ਨਹੀਂ। ਅੱਛਾ ਅੱਛਾ, 6 ਸਾਲ ਹੋ ਗਏ ਇਹ ਸਿੰਗਾਪੁਰ ਦੀ ਸੰਗਤ ਹੈ। ਹਾਂਜੀ, ਉਹ ਤਾਂ ਉਹਨਾਂ ਨੇ ਦੱਸਤਾ ਸੀਗਾ ਮੈਨੂੰ ਵੀ ਸਿੰਗਾਪੁਰ ਦੀ ਸੰਗਤ ਨੇ ਬਣਵਾਇਆ। ਇਹ ਬਾਈ ਜੀ ਹੁਣਾਂ ਨੇ ਦੱਸਿਆ ਕਿ ਜਿਹੜਾ ਇਹ ਪਹਿਲਾਂ ਗੁਰਦੁਆਰਾ ਸਾਹਿਬ ਸੀਗਾ, ਅਤੇ ਮਤਲਬ ਜਿਹੜੇ ਏਰੀਏ ਤੋਂ ਆਪਾਂ ਆਏ ਹਾਂ ਬੀਚ ਸਾਈਡ ਉੱਧਰ ਹੁੰਦਾ ਸੀਗਾ, ਅਤੇ 3 ਸਾਲ ਸਾਰਾ ਉੱਧਰ ਰਿਹਾ ਗੁਰਦੁਆਰਾ ਸਾਹਿਬ, ਅਤੇ ਹੁਣ 6 ਸਾਲ ਤੋਂ ਇੱਥੇ ਹੈ, 9 ਸਾਲ ਮਤਲਬ 9 ਸਾਲ ਪੁਰਾਣਾ ਤਾਂ ਇੱਥੇ ਕਲੰਬੋ ਦੇ ਵਿੱਚ ਸਿੱਖ ਸੰਗਤਾਂ ਰਹਿ ਰਹੀਆਂ ਗੁਰਦੁਆਰਾ ਸਾਹਿਬ ਹੈਗਾ। ਇਸ ਤੋਂ ਪਹਿਲਾਂ ਵੀ ਹੁੰਦਾ ਸੀ ਬਾਈ ਜੀ ਗੁਰਦੁਆਰਾ ਸਾਹਿਬ ਜਾਂ ਨਹੀਂ? ਇਸ ਤੋਂ ਪਹਿਲਾਂ ਨਹੀਂ ਜੀ ਵੀਰ। ਅੱਛਾ, ਇਸ ਤੋਂ ਪਹਿਲਾਂ ਨਹੀਂ ਸੀਗਾ? ਇਸ ਤੋਂ ਪਹਿਲਾਂ ਨਹੀਂ ਸੀ, ਪਰ ਇੱਥੇ ਗੁਰੂ ਨਾਨਕ ਦੇਵ ਜੀ ਆਏ ਹੋਏ ਆ, ਜਿੱਦਾਂ ਜੀ ਦੂਜੀ ਉਹ, ਹਾਂਜੀ ਉਹ ਤਾਂ ਦੂਜੀ ਦਾਸੀ ਵੇਲੇ ਹਾਂਜੀ ਆਏ ਹੋਏ, ਅਤੇ ਮਤਲਬ ਮੈਕਸੀਮਮ ਤੁਸੀਂ ਕਹਿ ਸਕਦੇ ਹੋ 10 ਜਾਂ 15 ਸਾਲ ਵੱਧ ਤੋਂ ਵੱਧ ਹੋਏ ਹੋਣਗੇ ਕਲੰਬੋ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣੇ ਨੂੰ। ਅਤੇ ਸੋ ਇਹ ਸੀ ਆਪਣਾ ਮਤਲਬ ਗੁਰਦੁਆਰਾ ਸਾਹਿਬ ਅੰਦਰ ਤੋਂ ਜਿੰਨਾ ਸਾਰਾ ਤੁਹਾਨੂੰ ਦਿਖਾਇਆ ਹੈਗਾ। ਜਿਹੜੀ ਉਹ ਜਗ੍ਹਾ ਹੈਗੀ ਉਹ ਇੱਥੋਂ ਦੂਰ ਹੈ ਕਾਫੀ, ਮੇਰੇ ਖਿਆਲ 'ਚ ਪੈਂਦੀ ਹੋਣੀ ਇੱਥੋਂ 300 ਕਿਲੋਮੀਟਰ ਦੇ ਨੇੜੇ ਤੇੜੇ। ਹੌਲੀ ਹੌਲੀ ਆਪਾਂ ਜਿਹੜੇ ਆਪਣੇ ਅਗਲੇ ਵਲੌਗਸ ਹੋਣਗੇ ਮੇਨ ਚੈਨਲ ਦੇ ਆਪਣੇ ਦੇ ਪੰਜਾਬੀ ਟਰੈਵਲ ਕਪਲ 'ਤੇ ਪਾਵਾਂਗੇ ਉਹਦਾ ਵਲੌਗ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਏ ਸੀਗੇ ਅਤੇ ਰਾਜੇ ਸ਼ਿਵਨਾਭ ਨੂੰ ਕਹਿੰਦੇ ਆ, ਮਤਲਬ ਪ੍ਰਾਣ ਸੰਗਲੀ ਇਹਦੇ ਬਾਰੇ ਇੱਕ ਗ੍ਰੰਥ ਮਿਲਦਾ। ਵੈਸੇ ਤਾਂ ਬਹੁਤੇ ਜਾਣੇ ਇਹਦੇ ਨਾਲ ਸਹਿਮਤ ਵੀ ਨਹੀਂ ਹੈਗੇ ਇਸ ਗੱਲ ਨਾਲ ਕਿ ਗੁਰੂ ਸਾਹਿਬ ਸ਼੍ਰੀਲੰਕਾ ਆਏ ਆ ਜਾਂ ਨਹੀਂ। ਮੈਂ ਜਿਵੇਂ ਵਲੌਗ ਦੇ ਸ਼ੁਰੂ 'ਚ ਕਿਹਾ ਸੀ ਆਪਾਂ ਇਹ ਗੱਲ 'ਚ ਨਹੀਂ ਪੈਣਾ ਵੀ ਆਏ ਆ ਜਾਂ ਨਹੀਂ ਆਏ, ਉੱਥੇ ਗੁਰਦੁਆਰਾ ਸਾਹਿਬ ਆ ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਜਿਹੜਾ ਪ੍ਰਾਣ ਸੰਗਲੀ ਜਿਹੜਾ ਗ੍ਰੰਥ ਉਹਦੇ ਵਿੱਚ ਮਤਲਬ ਰਾਜੇ ਸ਼ਿਵਨਾਭ ਬਾਰੇ ਜ਼ਿਕਰ ਮਿਲਦਾ ਹੈਗਾ, ਅਤੇ ਵੀ ਗੁਰੂ ਸਾਹਿਬ ਨੇ ਉਹਨਾਂ ਨਾਲ ਉੱਥੇ ਵਿਚਾਰ ਚਰਚਾ ਕੀਤੀ ਹੈ। ਪ੍ਰਾਣ ਸੰਗਲੀ ਉਹਦਾ ਨਾਮ ਤਾਂ ਸੀਗਾ ਕਿਉਂਕਿ ਸ਼੍ਰੀਲੰਕਾ ਦਾ ਜਿਹੜਾ ਪੁਰਾਣਾ ਨਾਮ ਸੀਗਾ ਉਹ ਸੰਗਲਾਦੀਪ ਸੀਗਾ, ਸੰਗਲਾਦੀਪ ਤੋਂ ਮਤਲਬ ਪ੍ਰਾਣ ਸੰਗਲੀ ਗ੍ਰੰਥ ਕਹਿੰਦੇ ਆ ਵੀ ਉਹ ਮਤਲਬ ਉਵੇਂ ਹੋਇਆ। ਬਾਕੀ ਇਹਦੇ ਬਾਰੇ ਡਿਟੇਲ 'ਚ ਆਪਾਂ ਗੱਲਾਂ ਬਾਤਾਂ ਕਰਾਂਗੇ ਜਿਹੜਾ ਆਪਣਾ ਉਸ ਉਦੋਂ ਵਲੌਗ ਆਊਗਾ ਉਸ ਗੁਰਦੁਆਰਾ ਸਾਹਿਬ ਦਾ, ਉਹ ਤੁਸੀਂ ਸਾਡੇ ਮੇਨ ਚੈਨਲ 'ਤੇ ਦੇਖ ਲਿਓ। ਅਤੇ ਇਹ ਸੀ ਆਪਣਾ ਅੱਜ ਦਾ ਵਲੌਗ ਕਲੰਬੋ ਦੇ ਗੁਰਦੁਆਰਾ ਸਾਹਿਬ ਦਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਹੋਰ ਲੋਕਾਂ ਤੱਕ ਸ਼ੇਅਰ ਕਰਿਓ ਤਾਂ ਜੋ ਮਤਲਬ ਸੰਗਤ ਹੋਰ ਦਰਸ਼ਨਾਂ ਲਈ ਇੱਥੇ ਆ ਸਕੇ। ਹੁਣ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਤੋਂ ਸਾਡੇ ਹੋਟਲ ਵੱਲ, ਅਤੇ ਇਹਨਾਂ ਨੇ ਮਾਰਕੀਟ ਜਾਣਾ ਸੀ ਕਿਉਂਕਿ ਕੱਲ੍ਹ ਨੂੰ ਇੱਥੇ ਸੰਡੇ ਹੈ, ਸੰਡੇ ਨੂੰ ਲੰਗਰ ਦੇ ਲਈ ਸਬਜ਼ੀਆਂ ਵਗੈਰਾ ਇਹਨਾਂ ਨੇ ਲਿਆਉਣੀ ਹੈ, ਅਤੇ ਅਸੀਂ ਵੀ ਉਹ ਮਾਰਕੀਟ ਘੁੰਮਣੀ ਹੈ, ਸਭ ਤੋਂ ਸਸਤੀ ਮਾਰਕੀਟ ਹੈ, ਅਤੇ ਹੁਣ ਅਸੀਂ ਚੱਲੇ ਹਾਂ ਉੱਧਰ ਨੂੰ, ਡਰੋਪ ਕਰ ਦੇਣਗੇ ਸਾਨੂੰ। ਸਤਿ ਸ਼੍ਰੀ ਅਕਾਲ, ਚੰਗਾ ਜੀ, ਜਾਣਾ ਜਾਣਾ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੈ ਵੀ ਇਹ ਤਾਂ ਬਾਹਰ ਨਹੀਂ ਲੱਗਦੀ ਹੈ ਕਾਰ ਵੀ ਜਮਾਂ ਯਾਰ। ਲਓ ਜੀ, ਵਧੀਆ ਰਿਹਾ। ਅੱਛਾ, ਵਧੀਆ ਰਿਹਾ ਗੁਰਦੁਆਰਾ ਸਾਹਿਬ ਦਾ ਟੂਰ, ਤੇ ਹੁਣ ਆਪਾਂ ਮਾਰਕੀਟ ਜਾ ਕੇ ਵਲੌਗ ਕਰਾਂਗੇ ਸਮਾਪਤ।
ਇਹ ਬਾਈ ਜੀ ਦੱਸ ਰਹੇ ਆ ਕਹਿੰਦੇ ਪ੍ਰਾਡੋ ਲੈਂਡ ਰੋਵਰ ਇੱਥੇ ਆਮ ਗੱਡੀਆਂ ਮਿਲ ਜਾਂਦੀਆਂ ਸ਼੍ਰੀਲੰਕਾ ਕਹਿੰਦੇ ਜਿੰਨਾ ਗਰੀਬ ਦਿਖਦਾ ਇੰਨਾ ਹੈ ਨਹੀਂ ਬਹੁਤ ਪੈਸਾ ਇੱਥੇ ਲੋਕਾਂ ਕੋਲ ਅੱਛਾ ਜੀ ਹਾਂਜੀ ਆਹ ਏਰੀਆ ਤਾਂ ਮੈਨੂੰ ਖਾਸ ਕਰਕੇ ਲੱਗ ਰਿਹਾ ਹੈ ਨਾ ਵੀ ਇੱਧਰ ਤਾਂ ਕਾਰਨ ਹੀ ਕਹਿੰਦੇ ਬਾਈ ਜੀ ਇੱਥੇ ਪੈਸੇ ਬਹੁਤ ਖਾਧੇ ਆ ਹੈ ਨਾ ਸ਼੍ਰੀਲੰਕਾ ਸਿੱਖ ਪਰਿਵਾਰਾਂ ਨੇ ਪੰਜਾਬੀ ਪਰਿਵਾਰਾਂ ਨੇ ਆਪਣੇ ਨੇ ਕਮਾ ਤਾਂ ਆਪਾਂ ਨੂੰ ਨਾਲ ਬਿਠਾ ਕੇ ਨਹੀਂ ਅਸੀਂ ਮਤਲਬ ਜਿਹੜੇ ਵੀ ਕੰਟਰੀ ਚ ਜਾਂਦੇ ਹਾਂ ਨਾ ਸਾਨੂੰ ਮੋਸਟਲੀ ਮਿਲ ਜਾਂਦੇ ਆ ਪੰਜਾਬ ਦੇ ਮਾਰਕੀਟ ਜਿਵੇਂ ਤੁਹਾਨੂੰ ਦੱਸਿਆ ਸੀਗਾ ਗੁਰਦੁਆਰਾ ਸਾਹਿਬ ਦਾ ਕੱਲ ਨੂੰ ਲੰਗਰ ਹੈਗਾ ਕੱਲ ਨੂੰ ਸੰਡੇ ਆ ਤੇ ਇੱਥੇ ਰਾਸ਼ਨ ਪਾਣੀ ਲੈਣ ਦੇ ਲਈ ਆਉਣਾ ਸੀਗਾ ਸਭ ਤੋਂ ਸਸਤੀ ਮਾਰਕੀਟ ਆ ਇੱਥੇ ਨੇੜੇ ਇੱਥੇ ਆਪਣਾ ਹੋਟਲ ਵੀ ਆ ਜਿੱਥੇ ਅਸੀਂ ਰਹਿ ਰਹੇ ਹਾਂ ਪੇਟਾ ਕਰਕੇ ਏਰੀਆ ਹੈ ਪੇਟਾ ਦੇ ਵਿੱਚ ਜੀ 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 ਸ਼ੁਕਰੀਆ ਇੱਥੇ ਤੱਕ ਛੱਡਣ ਲਈ ਮਿਲਦੇ ਹਾਂ ਚੰਗਾ ਸਤਿ ਸ਼੍ਰੀ ਅਕਾਲ ਜੀ ਉਹ ਇਹ ਸੀਗਾ ਆਪਣਾ ਅੱਜ ਦਾ ਵਲੌਗ ਅਤੇ ਗੁਰਦੁਆਰਾ ਸਾਹਿਬ ਦਾ ਹੁਣ ਗੁਰਦੁਆਰਾ ਸਾਹਿਬ ਦੇ ਲੰਗਰ ਦੇ ਲਈ ਜਿਵੇਂ ਤੁਹਾਨੂੰ ਦੱਸਿਆ ਕੁਛ ਸਮਾਨ ਲੈਣ ਆਏ ਹਾਂ ਅਸੀਂ ਅਤੇ ਉਹ ਲੈਂਦੇ ਹਾਂ ਅਤੇ ਨਾਲ ਨਾਲ ਅਸੀਂ ਮਾਰਕੀਟ ਦੇਖਦੇ ਹਾਂ ਤੁਹਾਨੂੰ ਇਹ ਅਗਲੇ ਵਲੌਗ 'ਚ ਦੇਖਣ ਨੂੰ ਮਿਲੂਗਾ ਸਾਰਾ ਕੁਝ ਸ਼੍ਰੀਲੰਕਾ ਦੀ ਇਹ ਸਭ ਤੋਂ ਸਸਤੀ ਮਾਰਕੀਟ ਹੈ ਕੀ ਕੁਛ ਮਿਲਦਾ ਕਿੰਨਾ ਕੁ ਸਸਤਾ ਅਤੇ ਇਹ ਸਾਰਾ ਕੁਛ ਤੁਸੀਂ ਦੇਖਿਓ ਨਵੇਂ ਵਲੌਗ ਦੇ ਵਿੱਚ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਸ਼੍ਰੀਲੰਕਾ ਤੋਂ ਗੁੱਡ ਬਾਏ।